मार्च कढ़न जा रहे हो, कितों शुरू होएगा मार्च, कि जथेबंदियां शामिल निर्दोष सिखां नूं ਐਵੇਂ ਝੂਕੇ ਸੱਚੇ ਕੇਸਾਂ ਵਿੱਚ ਫਸਾ ਕਰਕੇ ਦਲੀਲ ਕੀਤਾ ਜਾਂਦਾ ਲੰਮਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਕੱਟਿਆ ਕੱਟਣਾ ਪੈਂਦਾ ਜਿਹਦੀ ਕੋਈ ਅਪੀਲ ਦਲੀਲ ਕੋਈ ਵੀ ਸੁਣਵਾਈ ਨਹੀਂ ਹੁੰਦੀ ਸਰਕਾਰ ਨੂੰ ਜਾਗਰੂਕ ਕਰਨਾ ਚਾਹੀਦਾ ਨਿਰਦੋਸ਼ ਸਿੱਖਾਂ ਨੂੰ ਇਸ ਤਰ੍ਹਾਂ ਵਾਰ ਵਾਰ ਦਲੀਲ ਨਾ ਕੀਤਾ ਜਾਵੇ ਹੋ ਸਕਦਾ ਜਾਤੀ ਤੌਰ 'ਤੇ ਕਿਸੇ ਨਾਲ ਕੋਈ ਵਿਰੋਧ ਹੋ ਹੁਣ ਤੱਕ 45 ਦਿਹਾੜੀ ਨੌਜਵਾਨਾਂ ਦੇ ਜਵਾਬਾਂ ਜਿਹੜਾ ਕੇਂਦਰ ਦਾ ਕਾਨੂੰਨ ਆ ਉਹਦੇ ਤਹਿਤ ਨੌਜਵਾਨਾਂ ਨੂੰ ਉਠਾਇਆ ਜਾ ਰਿਹਾ खाड़कू वर्गा कि ना खाड़कू धिर संबंधन बना करके मुकाबले किए जाते जिन्होंने कोई भी दोष नहीं होता पंजाब की धरती से पुलिस वालों मुकाबले झूठे मुकाबले बना करके 25,000 गुरसिखां का निर्दोष कतल किया गया एक नौजवान सी संगरूर का लवप्रीत सिंह इस मामले में थोड़िया की मंगा ने जिड़िया मुख्यमंत्री साहब के ध्यान ध्यान लिया चाहते हो सारिया गल् करा कि जिमें मौत हुई आदा कारण की है कि अफसर ने उन्होंने खुदकशी करने वास्ते मजबूर किया किसी ने मजबूर किया तो ही उन्हें खुदकशी की मरण गुरमुखों की जी करता जी जे नौजवान ने वो सुसाइड नोट लिखा से भी उन्हें साफ कहा कि मेरे परिवार को जोड़ा टॉर्चर ना करे पुलिस जिस बंद ने कोई क्राइम नहीं किया जुर्म नहीं किया बिना वजह तो कदे किसी नूं सद लेंदे कदे किसी नूं सद लेंदे ये कोई असूल नहीं गा ये कोई कानून नहीं गा पंजाब दे जिहड़े लीडर ने वह भी चुप ने एक सुखपाल खहरा जां गांधी धड़े एक दो लीडर ही बोल रहे ने मामले नूं लैके भी जिहड़े सिखां ते झूठे परचे हो रहे ने बाकी क्यों चुप बीते दिन संगरूर के पिंड रत्ता खेड़ा दा सिख नौजवान लवप्रीत सिंह की भेत परे हालातों के विच मौत हो गई परिवारिक मेंबरां दा इल्जाम सी कि नौजवान नूं NIA ने जांच दे लई बुलाया सी पर बाद दे विच ओह घर वापस नहीं मुड़िया ते कुछ दिन बाद उसकी लाश मोहाली दे गुरुद्वारा आम साहिब तों बरामद हुई इस मामले दे विच रत्ता खेड़ा पहुंचे सुखपाल सिंह खहरा ते उसके साथी विधायकां दा कहना सी कि पंजाब दे नौजवानां नूं युआपा कानून दे तहत झूठा फसाया जा रहा है हुण सिख नौजवान लवप्रीत सिंह नूं इंसाफ दवाउण दे लई कई सिख जथेबंदियां ने वड्डे संघर्ष दा ऐलान कर दिता इस बारे दमदमी टकसाल अजनाला ते मुखी भाई अमरीक सिंह अजनाला ने ग्लोबल पंजाब टीवी दे नाल गल्लबात कीती है उन्होंने दस्सिया है कि उह गुरुद्वारा अम साहिब तों एक रोस मार्च कढ़नगे जो कि मुख्यमंत्री कैप्टन अमरिंदर सिंह दी रिहायश ते जाके खत्म होवेगा अजनाला ने कहा है कि नौजवानां नूं युआपा तहत झूठे केसां दे विच फसाया जा रहा जिस दे लई ओह रोस मार्च कढ रहे ने उन्होंने जथेबंदियां ਅਤੇ ਸਿਆਸੀ ਲੀਡਰਾਂ ਨੂੰ ਰੋਸ ਮਾਰਚ ਦੇ ਵਿੱਚ ਸ਼ਾਮਿਲ ਹੋਣ ਦਾ ਖੁੱਲਾ ਸੱਦਾ ਦਿੱਤਾ ਅਜਨਾਲਾ ਸਾਹਿਬ ਤੁਸੀਂ ਇੱਕ ਜਵਾਬਾਂ ਦੇ ਤਹਿਤ ਜਿਹੜੇ ਸੰਗਰੂਰ ਦੇ ਇੱਕ ਸਿੱਖ ਨੌਜਵਾਨ ਲਵਪ੍ਰੀਤ ਸਿੰਘ ਦੀ ਪਿਛਲੇ ਦਿਨੀ ਮੌਤ ਹੋਈ ਸੀ ਉਸ ਸੰਬੰਧ ਵਿੱਚ ਤੁਸੀਂ ਇੱਕ ਮਾਰਚ ਕੱਢਣ ਜਾ ਰਹੇ ਹੋ ਕਿੱਥੋਂ ਸ਼ੁਰੂ ਹੋਏਗਾ ਮਾਰਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਸ਼ਾਮਿਲ ਹੋਣਗੀਆਂ ਇਹ ਜੀ ਆਉਣ ਵਾਲੀ 27 ਜੁਲਾਈ ਨੂੰ ਜੀ ਇਤਿਹਾਸਕ ਗੁਰਦੁਆਰਾ ਸ੍ਰੀ ਅੰਬ ਸਾਹਿਬ ਤੋਂ ਜੀ ਸਵੇਰੇ 11 ਵਜੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਰੋਸ ਮਾਰਚ ਕੱਢਿਆ ਜਾਵੇਗਾ ਜੀ ਇਹ ਰੋਸ ਮਾਰਚ ਗੁਰਦੁਆਰਾ ਅੰਬ ਸਾਹਿਬ ਤੋਂ ਆਰੰਭ ਹੋ ਕਰਕੇ ਮੁੱਖ ਮੰਤਰੀ ਦੀ ਕੋਠੀ ਤੱਕ ਜਾਵੇਗਾ ਜੀ ਜਾਤੀ ਤੌਰ ਤੇ ਸਾਡਾ ਕਿਸੇ ਨਾਲ ਝਗੜਾ ਨਹੀਂ ਜੀ ਪਰ ਨਿਰਦੋਸ਼ ਸਿੱਖਾਂ ਨੂੰ ਐਵੇਂ ਝੂਠੇ ਸੱਚੇ ਕੇਸਾਂ ਵਿੱਚ ਫਸਾ ਕਰਕੇ ਜਲੀਲ ਕੀਤਾ ਜਾਂਦਾ ਲੰਮਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਕੱਟਿਆ ਕੱਟਣਾ ਪੈਂਦਾ ਜਿਹਦੀ ਕੋਈ ਅਪੀਲ ਦਲੀਲ ਕੋਈ ਵੀ ਸੁਣਵਾਈ ਨਹੀਂ ਹੁੰਦੀ ਜੀ ਆਉਣ ਵਾਲੇ ਸਮੇਂ ਵਿੱਚ ਨੌਜਵਾਨਾਂ ਨੂੰ ਇਹੋ ਜਿਹੇ ਕੇਸਾਂ ਵਿੱਚ ਨਾ ਪੈਣ ਤੋਂ ਬਚਾਉਣ ਵਾਸਤੇ ਅਸੀਂ ਸਰਕਾਰ ਨੂੰ ਜਾਗਰੂਕ ਕਰਨਾ ਕਿ ਨਿਰਦੋਸ਼ ਸਿੱਖਾਂ ਨੂੰ ਇਸ ਤਰ੍ਹਾਂ ਵਾਰ ਵਾਰ ਦਲੀਲ ਨਾ ਕੀਤਾ ਜਾਵੇ ਹੋ ਸਕਦਾ ਜਾਤੀ ਤੌਰ ਤੇ ਕਿਸੇ ਨਾਲ ਕੋਈ ਵਿਰੋਧ ਨਹੀਂ ਜੀ ਅਜਨਾਲਾ ਸਾਹਿਬ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਨੂੰ ਸਮਰਥਨ ਕਰ ਰਹੀਆਂ ਇਸ ਮਾਮਲੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਦਿੱਤਾ ਵਿਸ਼ੇਸ਼ ਕਰਕੇ ਕਿਸੇ ਨੂੰ ਸੱਦਾ ਪੱਤਰ ਅਸੀਂ ਸਾਰਿਆਂ ਨੂੰ ਦਿੱਤਾ ਜੀ ਜੀ ਸਾਰੇ ਹਮ ਹਮਾ ਕੇ ਪਹੁੰਚੋ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਨਾ ਉਹਨੂੰ ਬਿਨਾਂ ਵਜ੍ਹਾ ਤੋਂ ਨਿਰਦੋਸ਼ ਜਿਹੜੇ ਜੇਲ੍ਹਾਂ ਵਿੱਚ ਬੰਦ ਕੀਤੇ ਜਾਂਦੇ ਆਪਾਂ ਨੌਜਵਾਨੀ ਨੂੰ ਬਚਾ ਸਕੀਏ ਅਜਨਾਲਾ ਸਾਹਿਬ ਜਿਹੜੇ ਹੁਣ ਤੱਕ 45 ਦਿਹਾੜੀ ਨੌਜਵਾਨਾਂ ਦੇ ਜਵਾਬਾਂ ਜਿਹੜਾ ਕੇਂਦਰ ਦਾ ਕਾਨੂੰਨ ਆ ਉਹਦੇ ਤਹਿਤ ਨੌਜਵਾਨਾਂ ਨੂੰ ਫਸਾਇਆ ਜਾ ਰਿਹਾ ਕੀ ਕਹਿਣਾ ਤੁਹਾਡਾ ਇਸ ਬਾਰੇ ਨਿਰਦੋਸ਼ ਹੈ ਜੀ ਗੱਲਬਾਤ ਕੋਈ ਨਹੀਂ ਹੁੰਦੀ ਬਿਨਾਂ ਵਜ੍ਹਾ ਤੋਂ ਪਿਛਲੇ ਬੀਤੇ ਸਮੇਂ ਦੌਰਾਨ
खाड़कू वाल कह के जां खाड़कू धिरां दे नाल संबंधित बना करके मुकाबले किए जाते जिन्हां दा कोई भी दोष नहीं सी हुंदा। निर्दोष सिखां दा पिछे जिस तरह के जसवंत सिंह खालड़ा उन्होंने 25,000 निर्दोष जिहड़े सी उह साबित कीते सन, उन्हां दी लिस्ट बनाई सी कि 25,000 पंजाब दी धरती ते पुलिस वालों झूठे मुकाबले बना करके 25,000 गुरसिखां दा निर्दोष कतल किया गया। इस तरह हुण भी वर्तमान समय दे विच सरकार निर्दोष सिखां नूं बिना वजह तों परेशान कर रही है, इहदे विच उन्हां दा कोई भी कसूर नहीं हुंदा। जी जी अजनाला जी, जिहड़े सिख नौजवान सी संगरूर दा लवप्रीत सिंह, इस मामले विच तुहाडीआं की मंगां ने जिहड़ीआं तुसीं मुख्यमंत्री साहिब दे ध्यान दे विच ध्यान लिआउणा चाहुंदे हो? नहीं, वो परिवार की कोई मांग नहीं, उत्थे बस जिवें संगतां कट्ठियां होईआं सी, संगतां ने मिल करके एक फैसला बनाया सी ते जिवें निर्दोष इहदी भी बेवकती जिवें नौजवान सी और माता पिता दीआं कुछ इच्छावां हुंदीआं, फिर उहदे नंदकार दे होए नूं अजे थोड़ा चिर हो गया, वह बीबी का कौन वाली वारस बनेगा, वह माता पिता का कौन सहारा बनेगा। इस करके आने वाले समय नूं ध्यान विच रखदे हां ते समुची संगत ने जिन्नी भी जथेबंदियां आए सन सहमति दे नाल इक सांझा प्रोग्राम बनाया सी सारिआं ने सहमति दे नाल। जी जी अजनाला जी, जिवें एन आई ने उहनूं जांच लई बुलाया सी नौजवान नूं, सिख नौजवान नूं, उस तों बाद उसदी भेत भरे हालातां च मौत हो जांदी है, तुसीं जांच दी मंग करदे इस मामले दे विच? हाँ जी, इहदे विच असीं सारीआं गल्लां करांगे वी जिवें उह वी मौत हुई आ उहदा कारण की आ, किहड़े अफसरां ने उहनूं खुदकशी करन वास्ते मजबूर कीता, हुण ਕਿਸੇ ਨੇ ਮਜਬੂਰ ਕੀਤਾ ਤੇ ਤਾਂ ਹੀ ਉਹਨੇ ਖੁਦਕਸ਼ੀ ਕੀਤੀ, ਮਰਨ ਨੂੰ ਗੁਰਮੁਖੋਂ ਕਿਹਦਾ ਜੀ ਕਰਦਾ। ਆਪਾਂ ਸਾਰੇ ਉਹਨਾਂ ਤੋਂ ਮੰਗ ਕਰਾਂਗੇ ਆਉਣ ਵਾਲੇ ਸਮੇਂ ਨੂੰ ਧਿਆਨ ਵਿੱਚ ਰੱਖ ਕੇ ਜਾਂ ਇਸ ਬੰਦੇ ਨੇ ਜਿਹੜੀ ਖੁਦਕਸ਼ੀ ਕੀਤੀ ਹੈ, ਨੌਜਵਾਨ ਗੁਰਸਿੱਖ ਸੀ, ਗ੍ਰੰਥੀ ਸਿੰਘ ਸੀ, ਗੁਰਬਾਣੀ ਦੀ ਉਹਨੇ ਸੰਥਿਆ ਕੀਤੀ ਸੀ, ਕਿਸੇ ਦੇ ਨਾਲ ਉਹਦਾ ਵੈਰ ਵਿਰੋਧ ਨਹੀਂ ਸੀ ਤੇ ਕੋਈ ਵੀ ਉਹਨੇ ਗਲਤ ਕੰਮ ਨਹੀਂ ਕੀਤਾ, ਸਾਬਤ ਕਰਨਾ ਚਾਹੀਦਾ ਨਾ ਤੇ ਇਹਨੇ ਆਹ ਗਲਤ ਕੰਮ ਕੀਤਾ, ਕੀ ਇਹਨੇ ਭੜਕਾਊ ਪ੍ਰਚਾਰ ਕੀਤਾ ਜਾਂ ਇਹਨੇ ਹਥਿਆਰਾਂ ਦਾ ਲੈਣ ਦੇਣ ਕੀਤਾ, ਦੱਸੋ ਕੀ ਇਹਨੇ ਦੇਸ਼ ਦੀ ਫੁੱਟ ਵਾਸਤੇ ਦੂਜਾ ਨਾਂ ਕੀਆ, ਕੀ ਇਹਨੇ ਕਦਮ ਚੁੱਕਿਆ। ਅਸੀਂ ਇਹ ਵੀ ਮੰਗ ਕਰਾਂਗੇ ਕਿ ਇਹ ਜਿਹੜਾ ਖੁਦਕਸ਼ੀ ਸਿੰਘ ਨੇ ਨੌਜਵਾਨ ਨੇ ਕੀਤੀ ਹੈ, ਕੌਣ ਕਿਹਦੇ ਕਰਕੇ ਕੀਤੀ ਹੈ ਤੇ ਮੰਗਰ ਕੌਣ ਆ, ਆਪਾਂ ਸਾਰੀ ਮੰਗ ਉਹਨਾਂ ਦੇ ਨਾਲ ਸਾਂਝੀ ਕਰਾਂਗੇ। ਜੀ, ਜਿਹੜੇ ਨੌਜਵਾਨ ਨੇ ਉਹ ਸੁਸਾਈਡ ਨੋਟ ਲਿਖਿਆ ਸੀ, ਉਹਦੇ ਵਿੱਚ ਵੀ ਉਹਨੇ ਸਾਫ਼ ਕਿਹਾ ਸੀ ਕਿ ਮੇਰੇ ਪਰਿਵਾਰ ਨੂੰ ਜਿਹੜਾ ਟੋਰਚਰ ਨਾ ਕਰੇ ਪੁਲਿਸ, ਤੁਸੀਂ ਇਸ 'ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਉਸੇ ਫਿਰ ਬਿਨਾਂ ਵਜ੍ਹਾ ਤੋਂ ਫਿਰ ਆਮ ਜਿਵੇਂ ਕੁਛ ਵੀ ਚੜ੍ਹਾਈ ਕਰਾਂਗੇ ਉਹਦੇ ਪਰਿਵਾਰ ਨੂੰ, ਇਹ ਖਾਦਸ਼ਾ ਸੀ ਨਾ ਕਿ ਮੇਰੇ ਤੋਂ ਬਾਅਦ ਮੇਰੇ ਪਰਿਵਾਰ ਨੂੰ ਪਰੇਸ਼ਾਨ ਕਰਨਗੇ। ਆਪਾਂ ਸਾਰੀਆਂ ਗੱਲਾਂ ਉਹਦੇ ਨਾਲ ਕਰਨੀਆਂ ਕਿ ਪਰਿਵਾਰ ਨੂੰ, ਕਿਸੇ ਵੀ ਪਰਿਵਾਰ ਨੂੰ, ਹਾਂ ਜੇ ਕੋਈ ਦੋਸ਼ੀ ਪਾਇਆ ਜਾਂਦਾ, ਜੇ ਮੌਕੇ ਤੇ ਕਿਸੇ ਦੇ ਕੋਲੋਂ ਕੋਈ ਫੜਿਆ ਜਾਂਦਾ ਤੇ ਫਿਰ ਉਹਦਾ ਤੇ ਚਲੋ ਕਾਨੂੰਨ ਕੀ ਆ ਵੀ ਉਹਨੂੰ ਕੋਈ ਜੋ ਵੀ ਉਹਨੇ ਕੋਈ ਕ੍ਰਾਈਮ ਕੀਤਾ ਹੁੰਦਾ ਨਾ ਉਹਦਾ ਜਨਤਕ ਤੌਰ ਤੇ ਕਰਨਾ ਚਾਹੀਦਾ ਵੀ ਇਸ ਬੰਦੇ ਨੇ ਆਹ ਕ੍ਰਾਈਮ ਕੀਤਾ, ਆਹ ਇਹਦਾ ਜੁਰਮ ਬਣਦਾ, ਅਸੀਂ ਜੁਰਮ ਦੀ ਇਹਨੂੰ ਸਜ਼ਾ ਦੇਣੀ ਆ। ਜਿਸ ਬੰਦੇ ਨੇ ਕੋਈ ਕ੍ਰਾਈਮ ਨਹੀਂ ਕੀਤਾ, ਜੁਰਮ ਨਹੀਂ ਕੀਤਾ, ਬਿਨਾਂ ਵਜ੍ਹਾ ਤੋਂ ਕਦੇ ਕਿਸੇ ਨੂੰ ਸੱਦ ਲੈਂਦੇ, ਕਦੇ ਕਿਸੇ ਨੂੰ ਸੱਦ ਲੈਂਦੇ, ਇਹ ਕੋਈ ਅਸੂਲ ਨਹੀਂ ਗਾ, ਇਹ ਕੋਈ ਕਾਨੂੰਨ ਨਹੀਂ ਗਾ। ਜੀ ਅਜਨਾਲਾ ਜੀ, ਪੰਜਾਬ ਦੇ ਜਿਹੜੇ ਲੀਡਰ ਨੇ ਉਹ ਵੀ ਚੁੱਪ ਨੇ, ਇੱਕ ਸੁਖਪਾਲ ਖਹਿਰਾ ਜਾਂ ਗਾਂਧੀ ਧੜੇ, ਇੱਕ ਦੋ ਲੀਡਰ ਹੀ ਬੋਲ ਰਹੇ ਨੇ ਮਾਮਲੇ ਨੂੰ ਲੈ ਕੇ ਵੀ, ਜਿਹੜੇ ਸਿੱਖਾਂ ਤੇ ਝੂਠੇ ਪਰਚੇ ਹੋ ਰਹੇ ਨੇ, ਬਾਕੀ ਕਿਉਂ ਚੁੱਪ ਨੇ? ਮੈਂ ਸਮਝਦਾ ਵੀ ਉਹ ਉਹਨਾਂ ਦੀ ਬਹੁਤ ਬੇਸਮਝੀ ਆ, ਹਰ ਇੱਕ ਨੂੰ ਇਸ ਇਹ ਕਿਸੇ ਦਾ ਨਿੱਜੀ ਤੌਰ 'ਤੇ ਨਹੀਂ, ਸਾਰਿਆਂ ਨੂੰ ਭਾਵੇਂ ਰਾਜਨੀਤਿਕ ਆ, ਭਾਵੇਂ ਸਮਾਜ ਗਿਆ ਅਤੇ ਭਾਵੇਂ ਧਾਰਮਿਕ ਆ, ਸਾਰਿਆਂ ਨੂੰ ਬੋਲਣਾ ਚਾਹੀਦਾ, ਆਪੋ ਆਪਣਾ ਸਾਰਿਆਂ ਨੂੰ ਫਰਜ਼ ਨਿਭਾਉਣਾ ਚਾਹੀਦਾ। ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਭਾਈ ਅਮਰੀਕ ਸਿੰਘ ਨੇ ਇਹ ਸਾਫ਼ ਨਹੀਂ ਦੱਸਿਆ ਕਿ ਕਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਹਮਾਇਤ ਕਰ ਰਹੀਆਂ ਨੇ, ਪਰ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਭਾਈ ਅਮਰੀਕ ਸਿੰਘ ਅਜਨਾਲਾ, ਭਾਈ ਬਲਜੀਤ ਸਿੰਘ ਦਾਦੂਆ, ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਹੋਰ ਕਈ ਜਥੇਬੰਦੀਆਂ ਦੀ ਇੱਕ ਬੰਦ ਕਮਰਾ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਰੋਸ ਮਾਰਚ ਕੱਢਣ ਦਾ ਫੈਸਲਾ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਨੌਜਵਾਨ ਅਤੇ ਯੁਵਾਪਾ ਦੇ ਤਹਿਤ ਮਾਮਲਾ ਦਰਜ ਕਰਨ ਦਾ ਮੁੱਦਾ ਹੋਰ ਵੀ ਜ਼ਿਆਦਾ ਗਰਮਾ ਸਕਦਾ ਹੈ। ਸੰਗਰੂਰ ਤੋਂ ਅਨਿਲ ਚੰਦ ਦੀ ਰਿਪੋਰਟ, ਗਲੋਬਲ ਪੰਜਾਬ ਟੀਵੀ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ, ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ, ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।